ਮੇਰਾ ਭਰਾ ਟੈਨਸ਼ਨ ਨਹੀਂ ਲੈਣੀ, ਮੈਂ ਲੱਗਾ ਤੁਹਾਡੇ ਵਾਸਤੇ 50 ਕਿਲੋ ਹੁਣ। ਗੱਲ ਕਰਨੀ ਬਣਦੀ ਤੇ ਨਹੀਂ ਵੈਸੇ, ਪਰ ਕਰਨ ਤੋਂ ਬਗੈਰ ਮਿਲ ਕਰੋਂ ਵਾਪਸ ਵੀ ਨਹੀਂ ਸੀ ਜਾਇਆ ਜਾਣਾ। ਤੁਹਾਨੂੰ ਪਤਾ ਹੋਟਲ 'ਚ ਰਾਤੀ ਮੇਰੇ ਨਾਲ ਕੀ ਹੋਇਆ? ਹਾਂਜੀ ਕੀ ਹੋਇਆ? ਸਾਰੀ ਰਾਤ ਮੈਂ ਜਾਗ ਕੇ ਕੱਢੀ ਆ। ਉਹ ਕਿਉਂ ਜੀ? ਮੈਂ ਨਹਾ ਕੇ ਤੇ ਲੰਮੇ ਪਿਆ ਵਾਂ ਤੇ ਜਨਾਬ 32 ਬੰਦ ਹੋ ਗਈ। ਹੈ ਜੀ, ਤੁਸੀਂ ਸੋਚਦੇ ਹੋਵੋਗੇ ਕਿ 32 ਪਤਾ ਨਹੀਂ ਕੀ ਆ, 32 ਦਾ ਮਤਲਬ ਆ ਕਿ 32 ਬੰਦ ਹੋ ਗਈ। ਪਾਗਲੋ, ਸਾਰੀ ਰਾਤ ਪੱਖੀ ਹੱਥ 'ਚ ਫੜ ਕੇ ਕਦੀ ਮੈਂ ਇੱਧਰ ਤੇ ਕਦੀ ਉੱਧਰ ਪਾਸੇ ਲੈਂਦਾ ਰਿਹਾ। ਕੀ ਕਰੀਏ, ਗਵਰਨਮੈਂਟ ਕੋਲ ਪੈਸਾ ਹੀ ਨਹੀਂ ਹੈਗਾ। ਪੈਸਾ ਨਹੀਂ ਹੈਗਾ, ਕਿੱਥੇ ਗਿਆ ਪੈਸਾ? ਭਾਜੀ ਮੈਂ ਜਿਹੜੇ ਐਡੇ ਐਡੇ ਤੋੜੇ ਪੈਸਿਆਂ ਤੇ ਭਰ ਕੇ ਦਿੰਦਾ ਰਿਹਾ, ਉਹ ਨੋਟ ਸ਼ਰੀਫ ਕਿੱਥੇ ਗਏ? ਆਪਣੇ ਫਾਇਦੇ ਵਾਸਤੇ ਹੀ ਦਿੰਦਾ ਰਿਹਾ ਤੂੰ। ਐਵੇਂ ਇਹੋ ਜੀ ਗੱਲ ਨਹੀਂ ਕਰੀ ਦੀ, ਮੈਨੂੰ ਕੀ ਫਾਇਦਾ? ਮੇਰੀ ਕਿਹੜਾ ਦੁਪਹਿਰ ਦੀ ਇੱਥੋਂ ਰੋਟੀ ਜਾਂਦੀ ਹੈ, ਜਾਂ ਮੇਰੇ ਕਿਹੜਾ ਇੱਥੇ ਬੱਚੇ ਸਕੂਲੇ ਪੜ੍ਹਦੇ ਜਿਹੜਾ ਮੈਂ ਇਹਨਾਂ ਨੂੰ ਫੰਡ ਦੇਣਾ? ਬੱਤੀ ਕੀ ਗਈ, ਤੂੰ ਤਾਂ ਰੌਲਾ ਹੀ ਪਾ ਲਿਆ। ਉਹ ਬੱਤੀ ਵੀ ਕਿਸੇ ਤਰੀਕੇ ਨਾਲ ਜਾਵੇ ਯਾਰ, ਅਸੀਂ ਜੰਗ ਦੇ ਦੌਰਾਨ ਦਿਹਾੜੀ 'ਚ ਕਦੀ ਇੰਨੇ ਬੰਦੇ ਨਹੀਂ ਮਾਰੇ ਜਿੰਨੇ ਤੁਹਾਡੇ ਇਸ ਮੁਲਕ 'ਚ ਬੱਤੀ ਬੰਦ ਹੋਣ ਦੀ ਵਜ੍ਹਾ ਨਾਲ ਗਰਮੀ ਨਾਲ ਹੀ ਮਰ ਜਾਂਦੇ।